हेलो जी, सत श्रीकाल ते स्वागत की हाल तुहाडे सारे दा जी। ठीक ठाक हो? चढ़दी कला वी तुहानू वेलकम स्वागत प्रीत बानी रीएक्स ते। मौका नहीं दिया आज भाई ने, मौका नहीं दिया। अज असी दोबारा हसन हसौन नू तैयार आ। पुछो क्यों क्यों नाजरीन, आज की जो वीडियो है वो है, आपको पता ही लग गया होगा कि किसकी वीडियो है। आज दी वीडियो है कि चाचा बूटा दी। असी बहुत इंजॉय करने हमेशा दी तरह है, नदी वीडियो देख के बहुत मजा आंदा है। हाँ, सारी खांसियां बलगमा और सारा कुछ जो है हासे नाल भरपूर वीडियो लेके आए हैं। आज दी वीडियो का जो टाइटल है वो बड़ा इंटरेस्टिंग है। अब टाइटल है मुझे इंसाफ चाहिए। मैनू लगता है चाचा बूटा नू किसी चीज़ दे इंसाफ चाहिए है। वो की है वो वीडियो नू कर दिया स्टार्ट लें, वीडियो दे मजे देखते हैं ते वीडियो दे उस पार मिलने हैं। वीडियो ना एंड तक प्लीज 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 बने रहो। ठीक है जी, कर दिए स्टार्ट। शुरू, चलो कर दिए स्टार्ट। अच्छा, ये प्रोग्राम अगरचे कॉमेडी जरूर है लेकिन हम इसमें थोड़ा बहुत हंसा मजाक भी कर ही लेते हैं। मेरे साथ मेरे माँ बोल के मुताबिक मेरे जहेज में आए हुए आशिक हुसैन एडवोकेट। एडवोकेट अस्सलाम वालेकुम चाची। वालेकुम सलाम। स्माइल सुनी है मेनू 8 फुट की सुनाई। तू दिखा चाचा, वन व्हीलिंग की सजा बतानी थी। सुन लो, मैं सुनता हूँ तुम्हारी सजाएं, सुनता हूँ। अभी सुन लेते तो चलो टाइम बच जाता। आशिक साहब, अपने आदत से मजबूर सजाएं सुनाने का शौक पूरा करने लग गए थे कि मैंने इनको रोक दिया ताकि मैं प्रोग्राम का बकायदा आगाज कर सकूं। ऑन अदर हैंड मेरे साथ प्रोग्राम में मौजूद है सोनिया। तेरे नाना ने किया ऐसा जादू मेरे ते नी सोनिए मैं रह गया तेरे। तुम जो इनके साथ मसला हुआ नाजरीन, ये को एक्टिंग करने का शौक था। okay. एक्टिंग के चक्कर में इनसे हजारों लाखों रुपए लूट लिए। कहते हैं जी के एक फिल्म इंडस्ट्री का असिस्टेंट डायरेक्टर इनके साथ फ्रॉड करके भाग गया। इनको फिल्मों में काम करने का शौक बिल आखिर ले डूबा। इनके 14-15 लाख और लेके भी चला गया क्योंकि इनको फिल्मों में काम करने का शौक था। और इनको कहा गया कि फिल्म की तुम मेन हीरोइन हो और इन्होंने भी मान लिया। इन्होंने शीशा देखे बगैर मान लिया। मेरा ख्याल है सोनिया की जुबाने ही सुना है। तो सोनिया क्या हुआ आपके साथ? अस्सलाम वालेकुम सर। वालेकुम सलाम। डबिंग है सर, मुझे बहुत ज्यादा शौक था एक्टिंग करने का। तो मेरी एक दोस्त है वो भी एज एक्टर ही काम कर रही है। अच्छा, उन्हें कहा आजा दोनों ही कर दे। अच्छा, एकदम पंजाबी। चलो ठीक, मैं चली गई। वो डायरेक्टर असिस्टेंट जेड़ा, उन्हें कहा जी तुसी काम करना। मैं कहा हाँ जी करना। उन्हें कहा ठीक है, जे तुसी काम करना तो पहले करके दिखाओ। तो मैं उन्हें काम दिखाया। उन्हें कहा ठीक है, तू तो हीरोइन बन गई। रैसलां च मैं पास हो गई। ते विच विच मैनू मैनू कहिंदा ये एक बड़ा मुश्किल सी ना, ये तुम करके दिखा। मैं 2 मिनट लगे कर देता। अच्छा, तू पुछया वे कुछ नहीं को गाल की पूछ दी के की आ? चलो जी, पैसे किदा खाते? ओही ते दसन लगी, पहले मैनू जरा स्टार्ट ते करन दे। चल स्टार्ट हो जा पहले। पैसे इदा होए के मैनू उन्होंने कहा कि भई तू ए फिल्म दे विच नाल साडे प्रोड्यूसर बन जा, पैसे तू भी ला। सही गल है, बगैर पैसे तो हिट बन वाला कुछ समझ नहीं आ रहा गेम। हाँ जी, उन्होंने कहा कि 10 लाख जरा कि तू कर ला। तू रैसल तो बाद भी? जी बिल्कुल, रैसल तो हो गई सी। जी जी, उस तो बाद दी गल। मैं कहा ठीक है जी ले आनी। तू मान गई? हाँ जी, एक्टिंग का शौक सी, हीरोइन बनने का जरा मेनू जुनून सी। या बगल? हाँ जी, उन्होंने फिर मेरे तो भी बहुत जुनून सी। या बगल? बस जुनून ही होंदा रहा बस। हाँ, जज्बा जुनून तो हिम्मत ना हार। एक पानी वाली बाल्टी भर के मेनू कहंदे दे विच तो पूरा मुंह डबो के रखना आधा घंटा। ए सीन दी डिमांड सी? मेनू लगदा उस डायरेक्टर दी अपनी डिमांड सी। मैं कहया भाई फिल्म है, चलो फिल्म दे विच कई कुछ करना पैंदा, ठीक है। तू मुंह डबोता? मेरा फिर साह बंद होया। जदों मेरा साह बंद होया मैं कहया भाई मैं नहीं करना। अभी हुण इक्को सीन दे विच मेरा साह बंद हो गया, मैं मर जावां ते फिर की रह गया। एदां दी एक्टिंग ते नहीं ना हुंदी जी। कैमरे भी नहीं सी ऑन करदे, ओदां ही मैं एक्टिंग करदी रही। हेलो बूटा जी। हेलो बूटा जी। जे ओ बूटा जी, मैं चाइना दे विचों गल कर रहा जी। जे बूटा जी, मैं चाइना तो बोल रहा।
ਚਾਈਨਾ ਤੋਂ? ਹਾਂਜੀ ਚਾਈਨਾ ਤੋਂ ਬੋੜੇ ਤੇ ਕੰਮ ਆਇਆ ਸੀ ਇੱਕ। ਤੇ ਪੰਜਾਬੀ ਬੋਲੀ ਜਾਣਾ ਤੂੰ? ਓ ਯਾਰ ਮੈਂ ਤੇ ਚਾਈਨੀਜ਼ ਦੇ ਵਿੱਚ ਗੱਲ ਕਰ। ਬੂਟਾ ਜੀ ਉਹ ਪਾਕਿਸਤਾਨ ਦਾ ਹੀ ਆ। ਹਾਂਜੀ ਮੈਂ ਪਾਕਿਸਤਾਨ ਦਾ ਹੀ ਆ ਯਾਰ। ਜਾ ਤੇ ਬੂਟਾ ਜੀ ਮੈਂ ਇੱਥੇ ਜਿਹੜਾ ਡਰੈਸ ਲੈ ਕੇ ਆਇਆ ਮੈਨੂੰ ਉਸ ਡਰੈਸ ਦੀ ਸਮਝ ਨਹੀਂ ਆਉਂਦੀ। ਮੈਂ ਕਿਸੇ ਬੰਦੇ ਨੂੰ ਲੱਭਣ ਆਇਆ ਮੈਨੂੰ ਨਜ਼ਰ ਨਹੀਂ ਆ ਰਿਹਾ ਪੂਰੇ ਚਾਈਨਾ 'ਚ। ਮੈਨੂੰ ਰਸਤੇ ਸਮਝ ਨਹੀਂ ਆ ਰਹੀ। ਮੈਂ ਇਸ ਟਾਈਮ ਖੜਾ ਵਾਂ ਸ਼ਿੰਕੇ ਚੌਂਕ 'ਚ। ਸ਼ਿੰਕੇ ਖੜੇ ਹੋ? ਹਾਂਜੀ ਹਾਂਜੀ। ਆ ਜ਼ੂਬੂ ਜ਼ੂਕੀ ਮੱਲੇ ਦੇ ਨਾਲ ਹੀ ਆ ਯਾਕੂ ਹਾਮਾ ਪਾਨਾ ਵਾਲਾ ਨਾ। ਜੀ ਹਾਂਜੀ ਆ ਉਹਦੇ ਨਾਲ ਹੀ ਸਾਵਾ ਨਾਕੋ ਕਲੋਨੀ ਦੇ ਵਿੱਚ। ਆ ਮੈਨੂੰ ਜਰਾ ਪਲੀਜ਼ ਉਹਦਾ ਐਡਰੈਸ ਤੇ ਸਮਝਾਓ। ਤੁਸੀਂ ਬਾਰੋ ਰਕਸ਼ਾ ਕਰਾਓ ਤੇ ਸਿੱਧੇ ਯੋਕੋਸ਼ੀਮਾ ਚਲੇ ਜਾਓ। ਆ ਯੋਕੋਸ਼ੀਮਾ ਜਿਹੜਾ ਨਾਜੂ ਨਾਕੀ ਦੇ ਨਾਲ ਆ? ਹਾਂਜੀ ਅੱਗੇ ਆਏਗਾ ਸ਼ੀਲੂ ਚ ਬਾਲੂ। ਹਾਂਜੀ ਅੱਛਾ ਉੱਥੇ ਚਲਾਗਾ ਉੱਥੇ ਕਿਉਂ ਜਾ ਕੇ? ਓ ਭਲਾ ਮੈਂ ਲੱਭਣ ਕਿਨੂੰ ਆਇਆ? ਗੱਲ ਤੇ ਸੁਣ ਲੈ ਜਿਹਨੂੰ ਵੀ ਲੱਭਣ ਆਇਆ ਯਾਰ ਸੁਣ ਤੇ ਲਾ। ਅੱਛਾ ਬਿੰਕ ਸ਼ਾਲਾ ਚਲਾ ਜਾ। ਓ ਬੂਟਾ ਜੀ ਗੱਲ ਤੇ ਸੁਣ ਲਓ ਮੈਨੂੰ ਇੱਕ ਬਿਮਾਰੀ ਐਸੀ ਲੱਗ ਗਈ ਸੀ ਪਾਕਿਸਤਾਨ 'ਚ ਜਿਹਦਾ ਇਲਾਜ ਸਿਰਫ ਇੱਥੇ ਦੇ ਇੱਕ ਬੰਦੇ ਦੇ ਕੋਲ ਹੀ ਆ। ਮੇਰਾ ਨਾਂ ਲੈ ਨਾ ਯਾਰ ਉੱਥੇ ਹਕੀਮ ਹੈ ਗਾਈ ਮਲਕ ਸੂਜੂ ਕਾਚੀ ਉਹਦੇ ਕੋਲ ਚਲਾ ਜਾ ਹੋ ਜਾਣਾ ਦਵਾਈ ਖਾ ਠੀਕ ਹੋ ਜਾਣਾ। ਓ ਯਾਰ ਮਲਕ ਸੂਜੂ ਕਾਚੀ ਜਿਹਦੇ ਕੋ ਮੈਂ ਜਾਣਾ ਉਹਦੀ ਸਿਰਫ ਸ਼ਕਲ ਮੈਂ ਵੇਖਣੀ ਤੇ ਮੈਨੂੰ ਆਰਾਮ ਆ ਜਾਣਾ। ਮੈਨੂੰ ਇੱਧਰ ਰਸਤਾ ਸਮਝਾਓ ਬਸ। ਆਸ਼ਿਕ ਸਾਹਿਬ ਆਪ ਇਸੇ ਦਾ ਸਮਝਾ ਦੇ ਮੇਰੇ ਚ ਤੋਂ ਨਹੀਂ ਸਮਝ ਰਹਾ। ਮੇਰੀ ਉੱਥੇ ਇੱਕ ਖਾਲਾ ਰਹਿੰਦੀ ਸੀ ਸ਼ੀਕੋਪੁਰੇ ਲੇਕਿਨ ਉਹ ਪਤਾ ਨਹੀਂ ਹੁਣ ਉਹ ਹੈ ਕਿ ਨਹੀਂ। ਸ਼ੀਕੋਪੁਰੇ ਦੇਖੋ ਭਾਈ ਜਾਨ ਵੈਸੇ ਤੇ ਇਲਾਜ ਪਾਕਿਸਤਾਨ 'ਚ ਵੀ ਬੜਾ ਬੜਾ ਅੱਛਾ ਸੀ। ਸ਼ੇਖੋਪੁਰੇ ਨੂੰ ਤੁਸੀਂ ਚਾਈਨਾ ਦੇ ਵਿੱਚ ਇਥੋਂ ਕਿਸੇ ਨੂੰ ਪੁੱਛੋ ਜੀ ਕਿ ਮੈਂ ਮਨਾਰੇ ਪਾਕਿਸਤਾਨ ਜਾਣਾ ਪਹਿਲੇ ਤਾਂ ਤੁਸੀਂ ਉੱਥੇ ਪਹੁੰਚੋ ਨਾ। ਉਥੋਂ ਸਾਰੀਆਂ ਗੱਡੀਆਂ ਜਾਂਦੀਆਂ ਨੇ ਜੇ ਚ ਮਰਜ਼ੀ ਤੇ ਬੈਗ ਚਲੇ ਜਾਣਾ ਕੋਈ ਐਸਾ ਰੌਲੇ ਵਾਲੀ ਗੱਲ ਨਹੀਂ ਹੈ। ਕਿਸੇ ਵੀ ਵੈਗਨ ਵਾਲੇ ਨੂੰ ਕਹਿਣਾ ਕਿ ਚੀਕਾ ਮਾਕਾ ਜੀਆ ਬੈਂਕਾ ਇਆਂ ਹੁੰਦਾ ਇਆਂ ਉਹ ਤੋਂ 20 ਰੁਪਏ ਲੇਗਾ ਤੁਹਾਨੂੰ ਚਬੁਰਜੀ ਸ਼ਾਕਾ ਲਾ ਦੇਗਾ। ਲਓ ਅੱਛਾ ਜੀ ਰਸਤੇ 'ਚ ਕਿਸੇ ਵੀ ਸਵਾਰੀ ਦੇ ਕੋਲੋਂ ਚੀਕੂ ਲੈ ਕੇ ਨਹੀਂ ਖਾਣਾ। ਤੇ ਮੇਰਾ ਗੁਗਲੂ ਮੁਗਲੂ ਉਥੋਂ ਲੱਭ ਜੂਗਾ ਕਿ ਨਹੀਂ ਫਿਰ? ਉਹ ਤੁਹਾਡਾ ਜਿਹੜਾ ਗੁਗਲੂ ਮੁਗਲੂ ਨਾ ਤੁਸੀਂ ਉਹਨੂੰ ਪਹਿਲੇ ਇੱਕ ਫੋਨ ਕਰ ਲਓ। ਮੈਂ ਕੀਤਾ ਸੀ ਉਹ ਕਹਿੰਦਾ ਆ ਜਾ ਬਸ ਤੇ ਫਿਰ ਚਲਾ ਜਾ ਰੋਲਾ ਕਾਦਾ। ਓ ਯਾਰ ਡਰੈਸ ਅੱਛਾ ਬੂਟਾ ਜੀ ਇੱਥੇ ਕੋ ਤੁਹਾਡਾ ਤੱਲਕ ਵਾਲਾ ਕੋ ਵਾਕਫ ਹੈਗਾ ਤੋ ਉਹਨੂੰ ਫੋਨ ਕਰੋਗੇ ਨਾ ਮੈਨੂੰ ਲੈ ਜਵੇ ਯਾਰ। ਮੇਰਾ ਇੱਕ ਯਾਰ ਆ ਸੀ ਉਹ ਤੇ ਲੇਕਰ ਮੈਨੂੰ ਹੁਣ ਨਹੀਂ ਪਤਾ ਮੈਨੂੰ ਯਾਰ ਤੁਸੀਂ ਕਿੱਥੇ ਹੋ ਇਸ ਟਾਈਮ? ਮੈਂ ਗੱਡੀ ਸ਼ਾ ਹੋ। ਓ ਯਾਰ ਮੈਂ ਕਿੱਥੇ ਜਾਵਾਂ ਇਸ ਟਾਈਮ ਯਾਰ ਮੈਨੂੰ ਇੱਕ ਤੇ ਬੋਲੀ ਨਹੀਂ ਇਹਨਾਂ ਦੀ ਸਮਝ ਆਉਂਦੀ। ਓ ਯਾਰ ਪਤਾ ਨਹੀਂ ਕਿ ਜੀ ਅਜੀਬ ਜਿੰਕਾ ਮਾਕਾ ਜੀਕਾ ਕਰੀ ਜਾਂਦੇ ਮੈਨੂੰ ਸਮਝ ਨਹੀਂ ਆਉਂਦੀ। ਮੈਂ ਤੁਹਾਨੂੰ ਇੱਕ ਪਹਿਲੇ ਇੱਕ ਛੋਟੀ ਜੀ ਗੱਲ ਦੱਸਦੇ ਆ ਕਿ ਕਿਸੇ ਹੋਰ ਬੋਲੀ ਵਾਲੇ ਨੂੰ ਆਪਣੀ ਬੋਲੀ ਦੇ ਵਿੱਚ ਗਾਲਾਂ ਗੋਲਾ ਕੱਢਣੀਆਂ ਇਹਦੀ ਵੀ ਕਾਨੂੰਨ ਦੇ ਵਿੱਚ ਸਜ਼ਾ ਹੈ। ਸਜ਼ਾ ਸੁਣੋ ਇਹ ਉਹਨਾਂ ਨੂੰ ਪਤਾ ਹੋਏਗਾ। ਓ ਯਾਰ ਮੈਂ ਬਿਮਾਰ ਆਦਮੀ ਯਾਰ ਮੈਂ ਉਹਨੂੰ ਵੇਖ ਕੇ ਬਸ ਠੀਕ ਹੋ ਜਾਣਾ ਮੈਨੂੰ ਪਤਾ ਨਾ। ਬੇਟਾ ਉੱਥੇ ਕੋਈ ਹਰਕਤ ਨਾ ਕਰੀ ਉਹ ਸਾਰਿਆਂ ਨੂੰ ਉੱਥੇ ਜੁੱਡੋ ਕਰਾਟੇ ਵੀ ਆਉਂਦੇ ਹੀ। ਪਾਕਿਸਤਾਨੀਆਂ ਨੂੰ ਸਿਰਫ ਖਰਾਟੇ ਹੁੰਦੇ ਆ ਉਹਨਾਂ ਨੂੰ ਜੁੱਡੋ ਕਰਾਟੇ ਵੀ ਹੁੰਦੇ ਆ ਇਸ ਤੋਂ ਪੰਗਾ ਕਿਸੇ ਦੇ ਨਾਲ ਨਹੀਂ ਉੱਥੇ। ਅੱਛਾ ਜੀ ਦੁਆ ਕਰਨਾ ਮੈਨੂੰ ਮਿਲ ਜਵੇ। ਜ਼ਰੂਰ ਜੀ ਅੱਲਾ ਕਰੇ ਜੀ ਤੁਹਾਡਾ। ਓਕੇ ਜੀ ਮਿਲ ਜਾਏਗਾ। ਜਾ ਜੀ ਸੋਨੀਆ ਤੁਮਨੇ ਦੇਖਾ ਕਿਤਨਾ ਪਿਆਰੇ ਕਾਲਰ ਆਤੇ ਮਾਰੇ ਹੈ। ਜੀ ਕੋਈ ਗੱਲ ਨਹੀਂ ਫੇਸ ਦੇਖੋ। ਮੈਂ ਦੱਸ ਰਹੀ ਸੀ ਇੱਕ ਸੀਨ ਹੋਰ ਅਸੀਂ ਕੀਤਾ ਤੂੰ ਕੋਈ ਰਿਕਾਰਡ ਵੀ ਹੋਇਆ ਕਿ ਨਹੀਂ? ਤੁਸੀਂ ਨਾਲੇ ਦੇਖੋ ਨਾ ਕੈਮਰਿਆਂ ਦਾ ਕੈਮਰੇ ਵੀ ਬੰਦ ਹੈ ਤੁਸੀਂ ਰੈਸਲ ਕਰੀਏ। ਤੁਸੀਂ ਪਹਿਲੇ ਕਨਫਰਮ ਕਰਨਾ ਸੀ ਕਿ ਕਿਤੇ ਕੈਮਰੇ ਕੋਈ ਆਨ ਤੇ ਨਹੀਂ ਨਾ? ਨਹੀਂ ਜੀ ਇਹ ਤਾਂ ਮੈਨੂੰ ਤਾਂ ਨਹੀਂ ਪਤਾ ਕੈਮਰੋ ਕਬ। ਤੇ ਤੁਸੀਂ ਐਵੇਂ ਰੈਸਲ ਕਰਦੇ ਰਹੇ? ਨਹੀਂ ਦੇਖੋ ਨਾ ਕੈਮਰਿਆਂ ਦਾ ਪਤਾ ਕਰਨਾ ਚਾਹੀਦਾ ਕਿ ਕੈਮਰੇ ਚੱਲਣ ਦੇ ਕਿ ਨਹੀਂ। ਹਾਂਜੀ ਬਿਲਕੁਲ ਸਹੀ। ਉਪਰੋਂ ਤੁਹਾਨੂੰ ਜਿੱਦਾਂ ਕਹਿੰਦੇ ਰਹੇ ਵੀ ਇਹਨੇ ਪੈਸੇ ਲਿਆ ਇਹਨੇ ਪੈਸੇ ਲਿਆ ਇਹਨੇ ਲੱਕ ਤੂੰ ਦਿੰਦੇ ਤੁਸੀਂ ਆਰਾਮ ਦੇ ਨਾਲ ਦਿੰਦੇ ਰਹੇ ਕੋਈ ਪੁੱਛ ਗਿੱਛ ਹੀ ਨਹੀਂ। ਬਾਲਟੀ 'ਚ ਮੂੰਹ ਵੀ ਅੱਧਾ ਘੰਟਾ ਡਬਾਉਣਾ ਜੀ ਬਸ ਸ਼ੌਕ 'ਚ ਕਰਨਾ ਪਿਆ। ਅੱਛਾ ਉਸ ਤੋਂ ਬਾਅਦ ਫਿਰ ਅੱਗੇ ਕੀ ਹੋਇਆ ਜ਼ਰਾ ਉਹ ਦੱਸੋ। ਉਸ ਕੇ ਬਾਅਦ ਉਹਨਾਂ ਨੇ ਮੈਨੂੰ ਕਹਿੰਦੇ ਵੀ ਤੇਰੇ ਪਿੱਛੇ ਜਿਹੜਾ ਨਾ ਉਹ ਡਾਕੂ ਲੱਗੇ ਆ ਤੇ ਤੂੰ ਪਾਣੀ ਵਾਲੀ ਟੈਂਕੀ 'ਚ ਵੜ ਕੇ ਲੁਕਣਾ। ਮੈਂ ਕਿਹਾ ਇਹ ਕਿਹੜੀ ਫਿਲਮ ਆ? ਤੂੰ ਹੁਣ ਤੱਕ ਕਿੰਨੀਆਂ ਕੁ ਸ਼ੂਟਿੰਗਾਂ ਕਰ ਲਈਆਂ? ਇੱਥੇ ਸਾਨੂੰ ਵੀ ਥੋੜਾ ਜਿਹਾ ਜ਼ਰਾ ਕੋਈ ਐਕਟਿੰਗ ਕਰਕੇ ਵਿਖਾ। ਨਹੀਂ ਦੇਖੋ ਇਸ ਤਰ੍ਹਾਂ ਨਹੀਂ ਹੁਣ ਉੱਥੇ ਗਾਣੇ ਸ਼ੂਟ ਗਾਣਿਆਂ ਦੀ ਰਹਿਸਲ ਸੀ ਗਾਣੇ ਸ਼ੂਟ ਹੁੰਦੇ ਸੀ ਜਦੋਂ ਮੈਂ ਕਹਿੰਦੀ ਸੀ ਮੈਨੂੰ ਦਿਖਾਓ ਜ਼ਰਾ ਤੇ ਕਹਿੰਦੇ ਸੀ ਕਿ ਜੀ ਅਸੀਂ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ ਅਭੀ ਟਾਈਮ ਨਹੀਂ ਹੈ ਕੱਲ ਆਉਣਾ। ਮੈਂ ਫਿਰ ਚੁੱਪ ਕਰ ਜਾਂਦੀ ਸੀ ਮੈਨੂੰ ਇਹ ਡਰ ਸੀ ਮੇਰਾ ਗਾਣਾ ਮੇਰੇ ਤੋਂ ਪਹਿਲੇ ਯੂਟਿਊਬ ਤੇ ਨਾ ਕਿਤੇ ਚਲਾ ਜਾਏ ਕਿਉਂਕਿ ਲੱਗ ਰਿਹਾ ਸੀ ਕਿ ਰਿਕਾਰਡਿੰਗ ਹੋ ਰਹੀ ਹੈ। ਰੈਸਲ ਦੀ ਵੀ ਰਿਕਾਰਡਿੰਗ ਹੁੰਦੀ ਆ? ਹਾਂ ਰੈਸਲ ਦੀ ਵੀ ਕਿਤੇ ਹੋਈ ਹੋਣੀ ਹੈ ਮੈਨੂੰ ਸ਼ੱਕ ਪੈ ਰਿਹਾ। ਓਏ ਹੋਏ ਇਹ ਤਾਂ ਬਸ ਕਿਉਂਕਿ ਗਾਣੇ ਜਿਹੜੇ ਸੀ ਨਾ ਉਹ ਕਾਫੀ ਅੱਛੇ ਸੀ ਅੱਜ ਕੱਲ ਦੇ। ਇਹ ਦੇਖ ਲਓ ਗਾਣਿਆਂ ਦੀ ਪਬਲਿਸਿਟੀ ਕੈਸੀ ਹੈ ਕਿ ਹਲੇ ਮੈਂ ਦੱਸਿਆ ਹੀ ਹੈ ਤੇ ਬੂਟੇ ਉਹਨਾਂ ਦੀ ਜ਼ਬਾਨ ਬਾਹਰ ਆ ਗਈ। ਅੱਛਾ ਮੈਨੂੰ ਯਾਦ ਆਇਆ ਮੈਨੂੰ ਡਾਇਰੈਕਟਰ ਕਹਿੰਦਾ ਵੀ ਇੱਕ ਸੀਨ ਆ ਉਹਦੇ ਵਿੱਚ ਤੂੰ ਸਾਬ ਤੋਂ ਖਰਬੂਜ਼ਾ ਮੂੰਹ 'ਚ ਪਾਉਣਾ। ਹਾਂ ਹਾਂਜੀ ਮੈਂ ਕਿਹਾ ਚਲੋ ਸੀਨ ਆ ਠੀਕ ਹੈ। ਉਹ ਛੋਟੇ ਖਰਬੂਜ਼ੇ ਵੀ ਮਿਲ ਜਾਂਦੇ ਨੇ ਨਾ ਬਾਜ਼ਾਰੋਂ ਫਿਲਮ ਦੇ ਵਿੱਚ ਡਿਮਾਂਡ ਹੁੰਦੀ ਜੀ ਡਾਇਰੈਕਟਰ ਦੀ ਕੁਝ ਨਹੀਂ ਕਿਹਾ। ਹਾਂਜੀ ਮੈਂ ਵੀ ਇਹੀ ਸੋਚਿਆ ਨਾ ਤੁਸੀਂ ਸ਼ੌਕ 'ਚ ਕਰਦੇ ਗਏ। ਮੈਂ ਤੇ ਹੀਰਵਨ ਦੇ ਚੱਕਰ 'ਚ ਲੱਗੀ ਸੀ। ਆ ਤੇ ਉਹ ਹੀਰਵਨ ਦੇ ਉੱਤੇ ਲੱਗੇ ਰਹੇ। ਇੱਕ ਦਫਾ ਮੈਨੂੰ ਕਹਿੰਦੇ ਭਈ ਇੱਕ ਦਿਨ ਇੱਕ ਸੀਨ ਕਹਿੰਦੇ ਵੀ ਤੂੰ ਮੰਜੀ ਚੁੱਕਣੀ ਹੈ ਚੋਰੀ ਕਿਸੇ ਦੀ ਤੇ ਦੌੜ ਲਾ
ਯਾਰ ਖਤਮ ਹੋ ਗਈ ਯਾਰ, ਉਹ ਯਾਰ ਹੋ ਗਿਆ ਰਿਐਕਸ਼ਨ ਜਿਹੜਾ ਹੋਣਾ ਸੀਗਾ, ਜਿਹੜਾ ਹੋ ਗਿਆ, ਜਿਹੜਾ ਰਿਐਕਸ਼ਨ ਹੋਣਾ ਸੀਗਾ ਹੋ ਚੁੱਕਿਆ। ਹੁਣ ਪਤਾ ਕੀ ਹੈ, ਐਡੀ ਵੱਡੀ ਚੀਜ਼ 'ਤੇ ਨਾ ਰਿਐਕਸ਼ਨ ਕਰਦੇ ਸਾਨੂੰ ਵੀ ਬੜਾ ਛੋਟਾ ਫੀਲ ਹੁੰਦਾ ਹੈ ਨਾ, ਮਤਲਬ ਸਾਨੂੰ ਯਾਰ ਜਿਸ ਬੰਦੇ ਨੇ ਇੰਨਾ ਵੱਡਾ ਕੰਮ ਕਰਤਾ, ਇੰਨੀ ਸੋਹਣੀ ਰਿਕਾਰਡਿੰਗ, ਇੰਨੀ ਸੋਹਣੀ ਡਬਿੰਗ, ਉਹ ਜਿਹੜਾ ਉਹ ਸੀਗਾ ਨਾ ਉਹ ਵੀ ਕੀਤੀ ਹੋਣੀ ਹੈ, ਉਹ ਜਿਹੜੀ ਐਕਸਪ੍ਰੈਸ਼ਨ ਨਾਲ ਉਹਨਾਂ ਨੇ ਜਿਹੜੀ ਡਬਿੰਗ ਮਿਲਾਈ ਹੈ, ਓ ਮਾਈ ਗੋਡ ਬਾਈ, ਉਹਨਾਂ ਨੇ ਅਤੀ ਕਰਾਤੀ ਅਤੀ ਜਿਹੜਾ ਰਿਐਕਸ਼ਨ ਪਹੁੰਚੇ ਆ, ਵਾਹ ਵਾਹ, ਓਹੋ ਬਾਈ ਉਹਨਾਂ ਨੇ ਕਿਹਾ ਚੌਂਕ ਤੇ ਚੌਂਕ ਸ਼ੁਰੂ ਕੀਤੀ, ਬੱਲੇ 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 ਬਾਈ ਉਹਨਾਂ ਨੇ ਜੋ ਐਤ ਕਰਾਤੀ ਨਾ, ਫਿਰ ਮਤਲਬ ਜਿਹੜਾ ਰਿਐਕਸ਼ਨ ਹੋ ਗਿਆ ਨਾ ਹੋ ਗਿਆ ਯਾਰ, ਇਸ ਤੋਂ ਬਾਅਦ ਨਹੀਂ ਅਸੀਂ ਕੁਛ ਕਹਿ ਸਕਦੇ। ਮੈਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਕਿ ਤੁਹਾਨੂੰ ਵੀਡੀਓ ਉੱਥੇ ਤੱਕ ਹੀ ਪਸੰਦ ਆਉਂਦੀ ਹੈ ਜਿੱਥੇ ਤੱਕ ਮਤਲਬ ਵੀਡੀਓ ਦਾ ਮੇਨ ਪਾਰਟ ਹੁੰਦਾ, ਉਸ ਤੋਂ ਬਾਅਦ ਤਾਂ ਇਹ ਸਾਰੀ ਫੋਰਮੈਲਿਟੀ ਹੁੰਦੀ ਹੈ ਨਾ, ਗੱਲਾਂ ਬਾਤਾਂ ਤੁਹਾਡੀ ਸਾਡੀ ਗੱਲਾਂ ਹੋ ਜਾਂਦੀਆਂ ਆਪਸ ਦੇ ਵਿੱਚ ਹੈ ਨਾ, ਜੋ ਅਸੀਂ ਆਪਸ ਦੇ ਵਿੱਚ ਤੁਹਾਨੂੰ ਕੁਛ ਕਹਿਣਾ ਚਾਹੁੰਦੇ ਹਾਂ ਉਹ ਤੁਹਾਡੇ ਤੱਕ ਪਹੁੰਚ ਜਾਂਦਾ ਹੈ, ਤੁਹਾਡੇ ਕਮੈਂਟਸ ਥਰੂ ਸਾਡੇ ਤੱਕ ਕੁਛ ਪਹੁੰਚਣਾ ਚਾਹੁੰਦਾ ਹੈ ਨਾ, ਅਸੀਂ ਉਹ ਪੜ੍ਹ ਕੇ ਉਹ ਪਹੁੰਚਾ ਲੈਂਦੇ ਹਾਂ। ਅਤੇ ਇਹ ਵੀਡੀਓ ਵੀ ਕਿਸੇ ਨੇ ਰਿਕਮੈਂਡ ਕਰੀ ਸੀ, ਇਹ ਵੀ ਸਾਨੂੰ ਰਿਕਮੈਂਡ ਕੀਤੀ ਸੀਗੀ, ਇਹ ਸਾਡੇ ਟੌਮ ਭਾਜੀ ਹੈਗੇ ਨੇ ਅਗੇਨ, ਅਤੇ ਥੈਂਕ ਯੂ ਸੋ ਮਚ ਭਾਜੀ, ਤੁਸੀਂ ਬਹੁਤ ਸੋਹਣੀ ਸੋਹਣੀ ਵੀਡੀਓ ਸਾਨੂੰ ਦਿੰਦੇ ਹੋ ਅਤੇ ਮਜ਼ਾ ਆ ਜਾਂਦਾ, ਮਜ਼ਾ ਆ ਭਾਜੀ ਕਹਿੰਦੇ ਆ, ਲਿਖ ਕੇ ਦਿੰਦੇ ਆ, ਲਿਖ ਕੇ ਕਹਿੰਦੇ ਆ ਵੀਡੀਓ ਦੇਖ ਕੇ ਮਜ਼ਾ ਨਾ ਆਇਆ, ਕਹਿੰਦੇ ਪੈਸੇ ਵਾਪਸ ਵੱਖੀਆਂ ਟੁੱਟ ਜਾਣਗੀਆਂ ਤੁਹਾਡੇ, ਔਰ ਭਾਜੀ ਉਹੀ ਕੰਮ ਹੋਇਆ, ਮਜ਼ੇਦਾਰ ਵੀਡੀਓ, ਸ਼ਾਨਦਾਰ ਵੀਡੀਓ, ਬੋਲ ਮੈਂ ਤਾਂ ਬੋਲਦਾ ਰਹਾਂਗਾ, ਮਜ਼ਾ ਆ ਗਿਆ, ਮਜ਼ਾ ਆ ਗਿਆ, ਮਤਲਬ ਬੂਟੇ ਦੀ ਵੀਡੀਓ, ਮਤਲਬ ਕਹਿੰਦੇ ਨਾ ਕਿ ਹੱਸਣ ਹਸਾਉਣ ਨੂੰ ਤਾਂ ਜਾਨੀ ਰੱਖਿਆ, ਬੂਟਾ ਤਾਂ ਰੱਖਿਆ ਪਟਾਕੇ ਪਾਉਣ ਨੂੰ, ਜਦੋਂ ਮਜ਼ਾ ਆਉਂਦਾ ਨਾ ਬੂਟੇ ਦੀ ਵੀਡੀਓ ਦੇਖ ਕੇ, ਉਹ 'ਚ ਪਤਾ ਕਿ ਉਹ ਮਿਲ ਜਾਂਦਾ ਨਾ ਸਾਨੂੰ, ਉਹ ਕੀ ਕਹਿੰਦੇ ਆ ਪੈਕੇਜ ਮਿਲ ਜਾਂਦਾ ਸਜਾਦ ਭਾਈ ਦਾ ਅਤੇ ਬੂਟੇ ਦਾ, ਸਾਨੂੰ ਪੈਕੇਜ ਮਿਲ ਜਾਂਦਾ ਨਾ, ਹਾਂ ਕੋਂਬੀਨੇਸ਼ਨ ਮਿਲ ਜਾਂਦਾ, ਉਹ ਫਿਰ ਸੋਨੇ ਅਤੇ ਸੁਹਾਗਾ ਵਾਲੀ ਗੱਲ ਹੋ ਜਾਂਦੀ ਆ। ਹੋ ਗਿਆ ਬਈ ਰਿਐਕਸ਼ਨ, ਭੱਜੋ ਚਲੋ, ਵੀਡੀਓ ਬੰਦ ਕਰੋ, ਜਾਓ ਟਾਟਾ ਬਾਏ ਬਾਏ, ਹੋ ਗਿਆ ਰਿਐਕਸ਼ਨ, ਪੈ ਗਏ ਹਾਸੇ ਜਿੰਨੇ ਪੈਣੇ ਸੀ, ਇਸ ਤੋਂ ਬਾਅਦ ਨਹੀਂ ਪੈਣੇ ਹਾਸੇ, ਕੀ ਹੈ ਦੇਖ ਰਹੇ ਹੋ, ਇੱਦਾਂ ਹੱਸਦੀ ਹੈ ਵੀਡੀਓ ਦੇ ਵਿੱਚ ਵੀ, ਕੁਛ ਯਾਦ ਕਰਕੇ ਕੀ ਹੱਸੀ, ਬਾਕੀ ਵੀਡੀਓ ਦੇ ਵਿੱਚ ਉਹਨਾਂ ਨੇ ਬੜੇ ਉੱਥੇ ਮੁੜ ਕੇ ਸ਼ੱਕ ਮੁੱਕੇ ਦੇ ਕੋਲ ਜਾ ਕੇ ਨੱਕ ਮੁੱਕੇ ਦੇ, ਉਹ ਬਾਕੀ ਉਹਨਾਂ ਨੇ ਬੜੇ ਰੰਗੀਨ ਮਿਜ਼ਾਜ ਜੀ ਦੇ ਉਹਨਾਂ ਨੇ ਉਹ ਜਿਹੜੀਆਂ ਡਿਸਕਸ਼ਨ ਕੀਤੀ ਹੈ, ਜਿਹੜਾ ਉਹਨਾਂ ਨੇ ਆਈ ਥਿੰਕ ਜਿਹੜਾ ਬੰਦ ਹੈ ਨਾ ਬੀ ਗ੍ਰੇਡ ਟਾਈਪ ਦੀ ਜਿਹੜੀ ਪਿਕਚਰਾਂ ਪੁਚਰਾਂ ਬਣਦੀ ਹੈ ਹੈ ਨਾ, ਉਸ ਟਾਈਪ ਜੀ ਨੂੰ ਡਿਸਕਸ ਕੀਤਾ ਉਹਨਾਂ ਨੇ ਬੜਾ ਘੁੰਮਾ ਫਿਰਾ ਕੇ, ਜੇ ਅਸਲ ਦੇ ਵਿੱਚ ਕੁਛ ਹੋਰ ਹੋਏਗਾ, ਬਟ ਜਿਹੜਾ ਉਹਨੂੰ ਬੱਚਿਆ ਸਾਨੂੰ ਦਿਖਾਇਆ ਗਿਆ ਉਹ ਇੱਕ ਉਸ ਟਾਈਪ ਦੀ ਦਿਖਾਈ ਗਈ, ਬਟ ਕਿਆ ਜਾਨੀ ਸਾਹਿਬ ਕਿਆ ਤੁਸੀਂ ਉਤਾਰਦੇ ਹੋ, ਜਦੋਂ ਮੈਂ ਕਹਿੰਦਾ ਮੈਂ ਦੇਖਿਆ ਕੁਛ ਇੰਟਰਵਿਊ ਨਾ ਸਜਾਦ ਸਾਹਿਬ ਦੇ, ਅਤੇ ਉਹ ਦੱਸਦੇ ਹੁੰਦੇ ਆ ਕਿ ਕੁਛ ਡਬਿੰਗ ਕਰਨ ਤੋਂ ਬਾਅਦ ਮੈਂ ਆਪ ਦੇਖਦਾ ਸੀ ਨਾ ਡਬਿੰਗ, ਕਹਿੰਦੇ ਮੇਰਾ ਨਹੀਂ ਹਾਸਾ ਰੁਕਦਾ ਸੀਗਾ ਕਿ ਮੈਂ ਕੀ ਰਿਕਾਰਡ ਹੋ ਗਿਆ ਹੈ ਨਾ, ਕਈ ਵਾਰ ਵੱਲੋਂ ਆਮਦ ਹੁੰਦੀ ਹੈ ਤੁਹਾਨੂੰ, ਤੁਸੀਂ ਆਉਂਦੀ ਰਹਿੰਦੀ ਹੈ, ਤੁਸੀਂ ਕਰਦੇ ਰਹਿੰਦੇ ਹੋ, ਆਉਂਦੀ ਰਹਿੰਦੀ ਕਰਦੇ ਹੁੰਦੇ, ਬਟ ਬਾਅਦ 'ਚ ਤੁਸੀਂ ਆਪ ਦੇਖਦੇ ਹੋ ਐਜ਼ ਆ ਵਿਊਅਰ, ਐਜ਼ ਆ ਡਿਫਰੈਂਟ ਪਰਸਨ। ਅਸੀਂ ਵੀ ਸਾਡੀ ਵੀਡੀਓਜ਼ ਜਦੋਂ ਬਾਅਦ 'ਚ ਕਦੇ ਕਦਾਰ ਮੂਡ ਆ ਜਾਂਦਾ ਦੇਖਣ, ਮੈਂ ਦੇਖਦਾ ਮੈਂ ਰੋਜ਼ ਦੇਖਦਾ ਅਗਲੇ ਦਿਨ ਆਪਣੀ ਵੀਡੀਓ, ਮੈਂ ਰੋਜ਼ ਦੇਖਦਾ, ਦੇਖਦੇ ਦੇਖਦੇ ਬਹੁਤ ਹਾਸਾ ਨਿਕਲਦਾ, ਕਿਉਂਕਿ ਅਸੀਂ ਚਲੋ ਇਹ ਜਦੋਂ ਅਸੀਂ ਰਿਐਕਸ਼ਨ ਦੇ ਰਹੇ ਹੁੰਦੇ ਹਾਂ ਅਤੇ ਉਦੋਂ ਸਾਡਾ ਮੂਡ ਕੁਛ ਹੋਰ ਹੁੰਦਾ, ਅਤੇ ਜਦੋਂ ਐਜ਼ ਐਨ ਆਡੀਅੰਸ ਵੀ ਅਸੀਂ ਆਪਣੀ ਵੀਡੀਓ ਦੇਖਦੇ ਹਾਂ ਅਤੇ ਸਾਨੂੰ ਹੋਰ ਤਰੀਕੇ ਦਾ ਮਜ਼ਾ ਆਉਂਦਾ, ਸ਼ਾਇਦ ਜਿਸ ਤਰੀਕੇ ਦਾ ਤੁਹਾਨੂੰ ਮਜ਼ਾ ਆਉਂਦਾ ਹੋਣਾ, ਅਤੇ ਆਈ ਥਿੰਕ ਮੈਂ ਫੁੱਲ ਔਨ ਐਂਟਰਟੇਨ ਹੋਈ ਅੱਜ, ਮੈਂ ਆਫਿਸ ਗਈ ਸੀ ਅਤੇ ਆਫਿਸ ਤੋਂ ਆਉਣ ਤੋਂ ਬਾਅਦ ਰੋਟੀ ਰੋਟੀ ਖਾ ਕੇ ਆਪਾਂ ਵੀਡੀਓ ਬਣਾਈ ਹੈ ਅਤੇ ਮੈਂ ਬਹੁਤ ਇੰਜੋਏ ਕੀਤਾ, ਬਹੁਤ ਰਿਲੈਕਸ ਫੀਲ ਹੋ ਰਿਹਾ, ਸਾਡਾ ਓਕੇ ਰਿਪੋਰਟ ਦਾ ਐਂਡ ਹੋ ਰਿਹਾ, ਓਕੇ ਰਿਪੋਰਟ ਦਾ ਡੰਡਨਾ ਡੰਡਨ ਹੋ ਗਿਆ ਅਤੇ ਹੁਣ ਇਹ ਸ਼ਟਰ ਨੂੰ ਕਰਨੇ ਆ ਬੰਦ, ਅੱਜ ਦੀ ਵੀਡੀਓ ਇੱਥੇ ਹੀ ਕਰਦੇ ਆ ਖਤਮ, ਅਤੇ ਕੈਮਰਾ ਹੁਣ ਹੋਏਗਾ ਕੱਲ੍ਹ ਨੂੰ ਪੈਨ, ਦੁਬਾਰਾ ਸਾਡੀਆਂ ਬੂਥੀਆਂ ਦੇਖਣ ਲਈ ਤਿਆਰ ਹੋ ਜਾਇਓ, ਅਤੇ ਹਰ ਫਿਲਹਾਲ ਸਾਨੂੰ ਤੋਂ ਇਜਾਜ਼ਤ ਲੈ ਕੇ ਹਾਜ਼ਰ ਹੁੰਦੇ ਹਾਂ ਐਜ਼ ਯੂਜੁਅਲ ਅਗਲੀ ਵੀਡੀਓ, ਆਪਣਾ ਧਿਆਨ ਰੱਖੋ, ਖੁਸ਼ ਰਹੋ, ਸਿਹਤਮੰਦ ਰਹੋ, ਤੰਦਰੁਸਤ ਰਹੋ, ਦੁਆਵਾਂ ਵਿੱਚ ਸਾਨੂੰ ਯਾਦ ਰੱਖੋ, ਅਸੀਂ ਤੁਹਾਨੂੰ ਯਾਦ ਰੱਖਾਂਗੇ, ਮਿਲ ਜੁਲ ਕੇ ਰਹਾਂਗੇ, ਅਤੇ ਦੇਖਦੇ ਰਹੋ ਪ੍ਰੀਤ ਬਾਨੀ ਰਿਐਕਟਸ, ਐਂਡ ਸਤਿ ਸ਼੍ਰੀ ਅਕਾਲ ਅਤੇ ਖੁਦਾ ਹਾਫਿਜ਼।